ਦਰਬਾਰ ਸ਼ਰੀਫ ਦਾ ਬਿਰਿਆਨੀ ਮੰਦਰ, ਖਜੂਰਾਂ ਮਾਸ਼ਾਅੱਲਾ ਇੱਥੇ ਬਹੁਤ ਜ਼ਿਆਦਾ ਪਾਈਆਂ ਜਾਂਦੀਆਂ ਨੇ, ਬਾਹਰ ਵੀ ਬਹੁਤ ਜ਼ਿਆਦਾ ਖਜੂਰਾਂ, ਪੂਰੇ ਗਾਉਂ ਮੇਂ ਖਜੂਰੇ ਹੈ, ਇੱਧਰ ਵੀ ਖਜੂਰੇ ਨਜ਼ਰ ਆ ਰਹੀਆਂ। बिस्मिल्लाहिर्रहमानिर्रहीम, अस्सलाम वालेकुम गाइस, कैसे हैं आप? उम्मीद करता हूँ आप सभी ठीक होंगे। तो आज के व्लॉग का आगाज़ करता हूँ। वीडियो देखने से पहले जिन्होंने अभी तक चैनल को सब्सक्राइब नहीं किया हुआ चैनल को सब्सक्राइब कर लें, और साथ ही बेल आइकन भी प्रेस कर दें ताकि नेक्स्ट वीडियो का नोटिफिकेशन आपको वक्त पर मिल सके। तो आज की व्लॉग का करते हैं स्टार्ट। हाँ जी प्यारे, अज मतलब मुबारक है, और अज मैं आया हूँ हज़रत कैरियां वाला शरीफ, और अज की वीडियो का आगाज़ इतों भी करना। जुम्मा शरीफ पढ़िया गया और बेली वगैरह वापस इजाजत लैके चले गए हैं, और मैं वीडियो का आगाज़ करना पे इतों दरबारे वाली है हज़रत कैरियां वाला शरीफ। और तुम्हें बहाना कि हज़रत कैरियां वाला शरीफ का माहौल कैसा है, किस तरह की खूबसूरती है, इस तो पहला वीडियो भी तुम्हें देखा होना, जरूर देखा होना। ਇਹ ਦਰਬਾਰੇ ਵਾਲੀ ਹਜ਼ਰਤ ਕੈਲਿਆਂ ਵਾਲਾ ਸ਼ਰੀਫ ਹੈ, ਔਰ ਇੱਥੇ ਮਸਜਿਦ ਦੇ ਵਿੱਚ ਵੀ ਖਜੂਰਾਂ ਨੇ ਅਤੇ ਬਾਹਰ ਵੀ ਖਜੂਰਾਂ ਹੈਗੀਆਂ ਨੇ ਬਹੁਤ ਜ਼ਿਆਦਾ। ਇੱਧਰ ਵੀ ਖਜੂਰਾਂ ਨੇ, ਇਹ ਨਾਲ ਹੀ ਉਹਨਾਂ ਦਾ ਬੇਟਿਆਂ ਦਾ ਘਰ ਹੈ ਬਜੇ ਹਜ਼ੂਰ ਦਾ, ਔਰ ਇਹ ਗੁੰਬਦ ਸੈਯਦ ਨੂਰ ਅਲ ਹਸਨ ਸ਼ਾਹ ਸਾਹਿਬ ਰਹਿਮਤੁੱਲਾਹ ਅਲੈਹ ਉਹਨਾਂ ਦਾ ਗੁੰਬਦ, ਇਹ ਨਾਲ ਹੀ ਖਜੂਰਾਂ ਲਿਖ ਬਹੁਤ ਸਾਰੀਆਂ, ਨਾਲ ਹੀ ਮਸਜਿਦ। ਦਰਬਾਰ ਆ ਰਹੀ ਹੈ, ਅੰਦਰੂਨੀ ਮੰਦਰ ਦਿਖਾ ਰਿਹਾ ਹੂੰ, ਦਰਬਾਰ ਸ਼ਰੀਫ ਦਾ ਅੰਦਰੂਨੀ ਮੰਦਰ। ਮਸਜਿਦ ਸ਼ਰੀਫ ਦੇ ਨਾਲ ਮਸਜਿਦ ਆ ਕੇ ਵੀਰੇ ਦਰਬਾਰ ਸ਼ਰੀਫ ਦਾ ਬਿਰਿਆਨੀ ਮੰਦਰ, ਖਜੂਰਾਂ ਮਾਸ਼ਾਅੱਲਾ ਇੱਥੇ ਬਹੁਤ ਜ਼ਿਆਦਾ ਪਾਈਆਂ ਜਾਂਦੀਆਂ ਨੇ, ਬਾਹਰ ਵੀ ਬਹੁਤ ਜ਼ਿਆਦਾ ਖਜੂਰਾਂ, ਪੂਰੇ ਗਾਉਂ ਮੇਂ ਖਜੂਰੇ ਹੈ, ਇੱਧਰ ਵੀ ਖਜੂਰੇ ਨਜ਼ਰ ਆ ਰਹੀਆਂ। ਇਸ ਵਕਤ ਮੈਂ ਮਦੀਨਾ ਚੌਂਕ ਪਹੁੰਚ ਗਿਆ, ਹਰੀਪੁਰ ਮਦੀਨਾ ਚੌਂਕ, ਸਾਹਮਣੇ ਮਸਜਿਦ ਜਿਹੜੀ ਨਜ਼ਰ ਆ ਰਹੀ ਹੈ ਤੁਹਾਨੂੰ, ਮਾਸ਼ਾਅੱਲਾ ਬਹੁਤ ਖੂਬਸੂਰਤ। ਵਾਪਸੀ